ਸਾਡੀ ਵੀ ਗੱਲ ਸੁਣ ਲਓ ਜਨਾਬ। ਤੂੰ ਇੱਥੇ ਕੀ ਕਰਦਾ? ਓਏ ਮੈਂ ਨਹੀਂ ਗੇਟ ਤੇ ਡਿਊਟੀ ਦੇਣੀ, ਨਾ ਕੋਈ ਲੰਘਦਾ ਨਾ ਮੈਨੂੰ ਭੌਂਕਣ ਦਾ ਮੌਕਾ ਮਿਲਦਾ। ਕੱਲਾ ਬੰਦਾ ਬਾਹਰ ਬੈਠਾ ਐਵੇਂ ਕੁੱਤਾ ਹੀ ਲੱਗਦਾ। ਤੇਰੀ ਇਹੀ ਡਿਊਟੀ ਆ। ਵਿੱਚੋਂ ਤੂੰ ਮੇਰੇ ਵਰਗਾ ਹੀ ਆ, ਕੋਟ ਪਾ ਲਿਆ ਤੇ ਕਿਹੜੀ ਗੱਲ? ਖਲੋ ਤੇਰੀ ਮੈਂ ਹੁਣ ਜੇ ਪਿਓ ਦਾ ਨਾ ਤਾਂ ਇੱਥੇ ਆ ਕੇ ਵਿਖਾਈ। ਤੂੰ ਮੈਨੂੰ ਜਾਣਦਾ ਨਹੀਂ। ਮੈਂ ਜਿੱਦਣ ਤੇਰੇ ਨਾਲ ਕੁੱਤਿਆਂ ਵਾਲੀ ਕੀਤੀ ਨਾ ਤੂੰ ਉਦੋਂ ਕਹਿਣਾ ਸਹੀ ਆ। ਅੰਦਰ ਜਾਣਾ ਮੇਰੀ ਬੁੱਢੀ ਭੌਂਕਣਾ ਸ਼ੁਰੂ ਕਰ ਦਿੰਦੀ ਆ, ਬਾਹਰ ਤੂੰ ਭੌਂਕਣਾ ਸ਼ੁਰੂ ਕਰ ਦਿੰਦਾ। ਮੈਂ ਤਾਂ ਤੁਹਾਡੇ ਕੁੱਤਖਾਨੇ 'ਚ ਹੀ ਆ ਕੇ ਫਸ ਗਿਆ। ਤੇਰੀ ਰੋਟੀ ਵੀ ਬੰਦ, ਤੇਰਾ ਦੁੱਧ ਵੀ ਬੰਦ। ਸਾਹਿਬ ਜੀ ਗੱਲ ਸੁਣਿਓ, ਉਹ ਅੰਦਰ ਫ੍ਰਿਜ ਤੇ ਮੇਰਾ ਮੋਬਾਈਲ ਚਾਰਜਿੰਗ ਤੇ ਲੱਗਾ, ਉਹ ਫੜਾ ਦੇਣਾ। ਆਪਣੀ ਬੱਕ ਬੰਦ ਕਰ। ਤੂੰ ਅੰਦਰ ਜਾ ਕੇ ਬੂਹਾ ਬੰਦ ਕਰ। ਫੜਾ ਫਿਰ ਪਿਸਤੌਲ ਨਹੀਂ ਜਾਣਾ। ਹੂੰ ਦਾ ਕੁੱਤਾ ਤੇਰਾ ਨਿੱਕਾ ਭਰਾ।